ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਸਿੱਖਣ ਲੱਗੇ ਹਾਂ ਐਕਸਲ ਵਿੱਚ ਰੈਪ ਟੈਸਟ ਅਤੇ ਮਰਜ ਸੈਂਟਰ ਬਾਰੇ। ਸਭ ਤੋਂ ਪਹਿਲਾਂ ਆਪਾਂ ਨੂੰ ਹੋਮ ਟੈਬ ਦੇ ਵਿੱਚ ਇਹ ਦੋਨੇ ਨਜ਼ਰ ਆ ਰਹੇ ਨੇ ਅਲਾਈਨਮੈਂਟ ਆਪਸ਼ਨ ਦੇ ਵਿੱਚ। ਆਪਾਂ ਉਰੇ ਇਸ ਨੂੰ ਸਮਝਣ ਲਈ ਆਪਾਂ ਸੈੱਲਾਂ ਦਾ ਇੱਕ ਬਾਰਡਰ ਲਾ ਦਿੰਦੇ ਆ। ਇਸ ਨੂੰ ਲਾਉਣ ਲਈ ਆਪਾਂ ਨੂੰ ਹੋਮ ਟੈਬ ਦੇ ਵਿੱਚ ਹੀ ਮੌਜੂਦ ਫੌਂਟ ਗਰੁੱਪ ਦੇ ਵਿੱਚ ਜਾਣਾ ਪਵੇਗਾ ਤੇ ਇਸ ਵਿੱਚ ਆਪਾਂ ਆਲ ਬਾਰਡਰ ਨੂੰ ਸਿਲੈਕਟ ਕਰ ਲੈਂਦੇ ਆ। ਆਪਾਂ ਰੈਪ ਟੈਸਟ ਤਾਂ ਹੀ ਸਮਝ ਸਕਦੇ ਹਾਂ ਜੇ ਆਪਾਂ ਕੋਈ ਟੈਕਸਟ ਲਿਖਿਆ ਹੋਵੇ, ਹਾਊ ਟੂ ਕਰੈਕ ਟੈਕਸਟ ਆਪਾਂ ਲਿਖ ਚੁੱਕੇ ਹਾਂ। ਹੁਣ ਆਪਾਂ ਵੇਖ ਰਹੇ ਹਾਂ ਕਿ ਜਿਹੜਾ ਆਪਾਂ ਲਿਖਿਆ ਹੋਇਆ ਟੈਸਟ ਹੈ, ਡਾਟਾ ਹੈ, ਉਹ ਦੂਜੇ ਕਾਲਮ ਵਿੱਚ ਚਲਾ ਗਿਆ ਹੈ, ਦੂਜੇ ਸੈੱਲ ਵਿੱਚ ਚਲਾ ਗਿਆ ਹੈ। ਇਸ ਨੂੰ ਆਪਾਂ ਕਿਸ ਤਰੀਕੇ ਨਾਲ ਸੈੱਟ ਕਰ ਸਕਦੇ ਹਾਂ? ਸਿੰਪਲੀ ਆਪਾਂ ਇਸ ਨੂੰ ਸਿਲੈਕਟ ਕਰਨਾ ਹੈ। ਹੋਮ ਟੈਬ ਦੇ ਵਿੱਚ ਹੀ ਰੈਪ ਟੈਸਟ ਹੈ ਲਿਖਿਆ ਹੋਇਆ, ਇਸ ਉੱਤੇ ਆਪਾਂ ਕਲਿੱਕ ਕਰਾਂਗੇ। ਤੁਸੀਂ ਵੇਖ ਰਹੇ ਹੋਵੋਗੇ ਕਿ ਪੂਰਾ ਦਾ ਪੂਰਾ ਸੈੱਲ ਨੇ ਇਸ ਡਾਟਾ ਨੂੰ ਸੈੱਟ ਕਰ ਦਿੱਤਾ ਹੈ। ਇਸੇ ਤਰ੍ਹਾਂ ਆਪਾਂ ਇਸ ਡੱਬੇ ਵਿੱਚ ਵੀ, ਸੈੱਲ ਵਿੱਚ ਵੀ ਇਸ ਨੂੰ ਲਿਖ ਲੈਂਦੇ ਆ, ਹਾਊ ਟੂ ਕਰੈਕ ਟੈਸਟ। ਆਪਾਂ ਸਭ ਤੋਂ ਪਹਿਲਾਂ ਇਸ ਨੂੰ ਸਿਲੈਕਟ ਕਰਨਾ ਹੈ ਤੇ ਦੁਬਾਰਾ ਰੈਪ ਟੈਸਟ ਜਾਣਾ ਹੈ। ਤੁਸੀਂ ਵੇਖ ਰਹੇ ਹੋਵੋਗੇ ਆਪਣਾ ਸੈੱਲ ਰੈਪ ਹੋ ਗਿਆ ਹੈ। ਹੁਣ ਆਪਾਂ ਸਮਝਾਂਗੇ ਮਰਜ ਅਤੇ ਸੈਂਟਰ ਬਾਰੇ। ਸਭ ਤੋਂ ਪਹਿਲਾਂ ਆਪਾਂ ਨੂੰ ਮਰਜ ਕਰਨ ਲਈ ਵੀ ਸੈੱਲਾਂ ਨੂੰ ਚੁਣਨਾ ਪਵੇਗਾ। ਮੰਨ ਲਓ ਆਪਾਂ 3 ਸੈੱਲਾਂ ਨੂੰ ਮਰਜ ਕਰਨਾ ਹੈ ਤੇ ਆਪਾਂ ਮਰਜ ਤੇ ਸੈਂਟਰ ਉੱਤੇ ਕਲਿੱਕ ਕਰਾਂਗੇ। ਇਸ ਦੇ ਨਾਲ ਇੱਕ ਡ੍ਰੌਪ ਡਾਊਨ ਮੈਨੂ ਵੀ ਹੈ ਜੋ ਆਪਾਂ ਨੂੰ ਦੱਸ ਰਿਹਾ ਹੈ ਕਿ ਆਪਾਂ ਕਿਸ ਤਰੀਕੇ ਨਾਲ ਮਰਜ ਕਰਨਾ ਹੈ। ਮੰਨ ਲਓ ਆਪਾਂ ਮਰਜ ਅਕ੍ਰੋਸ ਕਰਦੇ ਹਾਂ, ਜਿਹੜਾ ਆਪਣਾ ਡਾਟਾ ਮਰਜ ਹੋਇਆ ਹੈ ਇੱਕ ਸਾਈਡ ਤੇ ਹੀ ਆ ਜਾਵੇਗਾ, ਲੈਫਟ ਸਾਈਡ ਤੇ। ਹੁਣ ਆਪਾਂ ਇਸ ਨੂੰ ਅਨਮਰਜ ਕਰਾਂਗੇ, ਹੁਣ ਆਪਾਂ ਇਸ ਨੂੰ ਸਿਲੈਕਟ ਕਰਾਂਗੇ ਤੇ ਮਰਜ ਸੈਂਟਰ ਕਰਾਂਗੇ ਤਾਂ ਡਾਟਾ ਮਰਜ ਹੋ ਕੇ ਸੈਂਟਰ ਵਿੱਚ ਆ ਜਾਵੇਗਾ। ਜੇ ਆਪਾਂ ਇਸ ਨੂੰ ਦੁਬਾਰਾ ਸਿਲੈਕਟ ਕਰ ਦੇਵਾਂਗੇ ਮਰਜ ਅਤੇ ਸੈਂਟਰ ਤੇ, ਆਪਣਾ ਡਾਟਾ ਅਨਮਰਜ ਹੋ ਜਾਵੇਗਾ। ਇਸੇ ਤਰ੍ਹਾਂ ਆਪਾਂ ਇਸ ਨੂੰ ਵੀ ਕਰ ਸਕਦੇ ਹਾਂ ਮਰਜ, ਤੇ ਖਤਮ ਕਰਨ ਲਈ ਮਰਜ ਨੂੰ ਆਪਾਂ ਦੁਬਾਰਾ ਕਲਿੱਕ ਕਰਾਂਗੇ। ਧੰਨਵਾਦ ਦੋਸਤੋ, ਅੱਜ ਆਪਾਂ ਸਮਝਿਆ ਰੈਪ ਟੈਸਟ ਅਤੇ ਮਰਜ ਸੈਂਟਰ ਬਾਰੇ।